अस्सलाम वालेकुम दोस्तों, असीं अज गल करांगे पंजाबी कहावतां दे ते उहदे बारे तुहानूं मालूमात दित्ती जाऊगी कि पंजाबी कहावतां किन्नियां चंगियां सी जिहड़ियां कि असीं इन्हां गल्लां तों बड़े पिछे चले गए अपने पंजाब जां भुल गए हां असीं इहनां नूं भुल गए ते उहदे बारे अज उहनां गल्लां नूं ताज़ा कीता जाएगा ते तवज्जो नाल इह सुणियो ते इंशाअल्लाह तुहानूं मज़ा वी आऊगा। पहला इह कि छोटी सोच ते गिट्टे दी मोच, ये गल कदी भी बंदे नूं अगे नहीं निकल देती। मियां साहब ठीक, छोटी सोच जिहड़ा बंदा ना उहदी जिहड़ी सोच ही नैगेटिव होनी आ उहने तरक्की की करनी ते जिहदी गिट्टे नूं मोच आ गई उहने वी अगे नहीं निकलना। लाजा सोच जिहड़ी मुसबत ही रखनी चाहीदी है। मियां साहब तुहानूं कोई आउंदी आ ते तुसीं दस दो। जोड़ियां जगते थोड़ियां तां नड़ड़ बथेरे। हाँ जी, इहदा मतलब इह आ कि जिद्दां मिसाल तैनूं दिंदा आ कि मझ नाल संडा जोड़िया है तो यानी कि इंसानी हवाले दे नाल यानी कि मियाँ बीवी दियां जोड़े कोई कोई सोहने लगते आ तो बाकी ये है कि कोई उच्चा आ कोई नीवा आ जिदा ट्रैक्टर का एक पहिया उच्चा एक नीवा तो गड्डी रवान नहीं चलती ठीक है। नाच ना जाने आंगन टेढ़ा, ये भी बड़ी पुरानी कहावत आ। इहदा मतलब यह है कि आपनू काम करना नहीं आता अगले दे काम च कीड़े कढ़ने यानी कि नचना आपनू आना कहना वेड़ा ही मींगा वेड़ा उच्चा नीवा है उच्चा नीवा ठीक है। औरों को नसीहत खुद बाबा फसीहत, इहदा मतलब यह है कि आप कोई काम नहीं करना तो अगलिया नसीहतां करी जानियां अगलिया नसीहतां करी आप कासे जोगा नहीं तो अगलिया नसीहतां करी जानियां तू इदां कर तू इदां कर अपने जो खूबी भी नहीं होनी अगले दे नुक्स कढ़ी जाने अगले दे नुक्स कढ़ी जाने ठीक। तो नौ इदां ही नौ नगद तो 13 धार हाँ बई चीज़ कम वेले दे वास्ते कोई चीज़ बेचनी आ वह थोड़े पैसों की नगदा च बेच लो तो बजाए कि धार 13 लैके तो वह मुड़ के वह भी कम ना आए वह भी मगर मगर फिरते रहो यानी कि तुम्हें मुड़ के जो आधार वह भी ना लभन वह भी ना लभन इस वास्ते सियाणे ने सच कहा कि नौ नगद 13 आधार। तो मियाँ साहब चादर देख कर पौ फैलाओ यानी कि काम उन्ना क करना चाहिए जिहड़ा तुहाडे वास्ते चाहुंदा जिहड़ा वास्ते चाहुंदा जो तुसीं अपने अपने तो ज़्यादा छलांग मारनी आ उदों लाती तड़ाउणी लाती तड़ाउणी इस वास्ते अपने अखराजात च रह के अपनियां जरूरतियां जरूरतां पूरियां करनियां चाहीदियां करनियां इस वास्ते सियाणियां दी इह वी गल जिहड़ी आ 100% सही है। तूं बो इदां ही है एक पंजाबी दी कहावत आ तूं बोलदा है तो तेरी दाढ़ी हिलदी। हाँ जी हाँ जी ठीक है। तो इहदा मतलब इह आ कि जदों यानी कि ना किसी नूं छड्डणा होवे ना हाँ जी उहदे च कोई ऐप ना लभे तो यह तो एक कुदरती गल है कि जो बंदा बोलता है वो उसकी दाढ़ी हिलनी है इदा ही बिल्कुल दूसरे की दूसरी ये मतबादल मिसाल आ कि बुढ़ी ने जो बंदा छड़दा ना उदों उहदे च कोई ऐप ना निकले तो उन्होंने कहते हैं भी यह आटा गुंदी है तो यह हिलती है यह आटा गुंदी है। हाँ सही है। मियाँ साहब एक कहावत यह भी है कि ऊंची दुकान तो फीका पकवान, इहदा मतलब जरा सानू तुसीं समझा दो। इहदा मतलब यह है कि जिहड़ी शानो शौकत ते नहीं जाना चाहिदा उहदा म्यार भी देखना चाहिदा ठीक है। तो वो मशहूरी ज़्यादा ही होंदी है तो उहदे विच कुछ नहीं होंदा कुछ नहीं होंदा है तो वो नाकस चीज़ा भी फरोख्त करी जाते हैं जो यानी कि मशहूर हो जाए जो ना ना निकल जाता है तो उदों वो नाकस चीज़ें फरोख्त लोग करी जाते वह भी वह कम चल जाता कम चलिया होंगे। तो मियाँ साहब अगली ये है कहावत के जम दियाँ सूलों के मूँह तिखे होंगे ये भी पंजाबी कहावत है। बिल्कुल ये भी पंजाबी कहावत है। इसकी मिसाल ये है कि नस्लों पर डिपेंड करता ठीक है बीज पर डिपेंड करता जड़ा बीज बोंगे वह ही उगूगा। मिसाल के तौर पर बांस या बांस का मूँह जो निकलता है वो तिखा ही होता है। ये बारे मियाँ मोहम्मद बख्श ने भी कहा कि बल तुम्मे की कौड़ी होंगी असर होंगे बीच बीया जिहोजियां मावं हों बिल्कुल एवं तो बिल्कुल इदा ही होर नाल ही मिसाल आ कि दुध के पुत
रिलेटेड है। हाँ बिल्कुल सही। चोर की दाढ़ी में तिनका, अगली कहावत। ਇਹਨੇ ਤੁਸੀਂ ਤਸ਼ਰੀਹ ਕਰ ਦੋ ਵੀ ਇਹ ਚੋਰ ਦੀ ਦਾੜੀ ਦੇ ਤਿਨਕਾ ਦਾ ਕੀ ਮਸਾਲ ਹੈ? ਚੋਰ ਦੇ ਦੋ ਦੇ ਦੋ ਚੋਰ ਦੀ ਦਾੜੀ ਤਿਨਕਾ, ਬਸ ਇਹ ਵੀ ਇੱਕ ਪੰਜਾਬੀ ਕਹਾਵਤ ਆ ਅਤੇ ਅਗਲੀ ਤੁਹਾਨੂੰ ਦੱਸਦੇ ਹੁਣ ਇੱਦਾਂ ਦਾ ਹੋਵੇ ਇੱਕ ਹੋਵੇ ਨੇਕ ਹੋਵੇ ਇੱਕ ਅਤੇ ਹੋਵੇ ਨੇਕ ਹੋਵੇ ਨੇਕ ਇਹ ਇੱਕ ਪੁੱਤਰ ਬਾਰੇ ਗੱਲ ਕੀਤੀ ਜਾਂਦੀ ਆ। ਹਾਂਜੀ ਹਾਂਜੀ ਅਤੇ ਯਾਨੀ ਕਿ ਇਹਦਾ ਮਤਲਬ ਇਹ ਆ ਕਿ ਬਹੁਤਿਆਂ ਜੀਆਂ ਨੂੰ ਕੀ ਕਰਨਾ, ਬਹੁਤੇ ਪੁੱਤਰਾਂ ਨੂੰ ਕੀ ਕਰਨਾ ਜੇ ਹੁਣ ਵੱਧ ਜੇ ਉਹਦੇ ਮਾਂ ਪਿਓ ਵਾਸਤੇ ਅਜ਼ਾਬ ਬਣ ਜਾਣ, ਠੀਕ ਹੈ ਜੇ ਇੱਕ ਹੋਵੇ ਤਾਂ ਸੋ ਪੁੱਤਰ ਮਿਲੇ, ਯਾਨੀ ਕਿ ਇਹਦੇ ਵਾਸਤੇ ਦਬਾਅ ਵੀ ਹੈ ਕਿ ਅੱਲਾ ਆਪਣੀ ਹਰ ਇੱਕ ਦੀ ਔਲਾਦ ਨੂੰ ਨੇਕ ਬਣਾਵੇ, ਅਤੇ ਇੱਕ ਹੀ ਹੋਵੇ ਤਾਂ ਸੁੱਖ ਮਾਂ ਪਿਓ ਵੀ ਸੁੱਖ ਸੁੱਖ 'ਚ ਰਹੇ ਸੁੱਖ 'ਚ ਰਹੇ ਜੇ ਨੇਕ ਹੋਵੇ ਨੇਕ ਹੋਵੇ। ਹਾਂ ਅਗਲੀ ਕਹਾਵਤ ਮੀਆਂ ਸਾਹਿਬ ਇਹ ਆ ਪੰਜਾਬੀ ਦੀ, ਮੁਰਦਾ ਜਦੋਂ ਵੀ ਬੋਲੂ ਤਾਂ ਖੱਪਣ ਹੀ ਫੜੂ ਖੱਪਣ ਹੀ ਫੜੂ। ਇਹਦਾ ਮਤਲਬ ਇਹ ਗੱਲ ਜਿਹੜੀ ਆ ਉਹ ਆ ਵੀ ਜਿਹੜਾ ਬੰਦਾ ਬੋਲਦਾ ਹੀ ਨਹੀਂ ਬਿਲਕੁਲ, ਅਤੇ ਮਤਲਬ ਲੋਕ ਉਹਨੂੰ ਕਹਿੰਦੇ ਚੁੱਪ ਕੀਤਾ ਅਤੇ ਜਦੋਂ ਉਹਨੇ ਬੋਲਣਾ ਉਹਨੇ ਅਗਲੇ ਨੂੰ ਸਾੜ ਹੀ ਛੱਡਣਾ, ਕੋਈ ਨਾ ਭੜੂਸ ਹੀ ਛੱਡਣੀ ਭੜੂਸ ਹੀ ਛੱਡਣੀ ਆ ਉਹਨੂੰ ਸਾੜ ਹੀ ਦੇਣਾ ਅਗਲੇ ਨੂੰ। ਇਹ ਤੋਂ ਇਹਦੇ ਬਾਰੇ ਕਿਹਾ ਜਾਂਦਾ ਚਾਹ ਜਾਂਦਾ ਫਿਰ ਪੰਜਾਬੀ ਕਿ ਜਾਂ ਮੁੰਡਾ ਬੋਲੂ ਉਦੋਂ ਖੱਪਣੀ ਫੜੂ, ਉਹ ਤੋਂ ਚੰਗਾ ਚੁੱਪ ਹੀ ਰਹਿ ਜਦੋਂ ਬੋਲਣਾ ਉਹ ਕੋਈ ਚੱਜ ਦੀ ਗੱਲ ਤੋਂ ਕਰਨੀ ਪੈਣੀ। ਇੱਕ ਇੱਦਾਂ ਹੀ ਆ ਉਹ ਹੁਣ ਔਲਾਦ ਦੇ ਬਾਰੇ ਗੱਲ ਹੋਣ ਰਹੀ ਜੀ, ਅਤੇ ਇੱਕ ਪੰਜਾਬੀ ਦੀ ਕਹਾਵਤ ਆ ਅਤੇ ਨਗਾਲਾ ਪੁੱਤਣਾ ਜਿਵੇਂ ਧੀ ਇੰਨੀ ਚੰਗੀ ਇੰਨੀ ਚੰਗੀ ਸਹੀ ਗੱਲ ਬਿਲਕੁਲ ਇਹ ਉੱਦਾਂ ਹੀ ਆ ਵੀ ਹੋਵੇ ਇੱਕ ਤਾਂ ਹੋਵੇ ਨੇਕ। ਹਾਂ ਹੈਂ ਅਤੇ ਇਹ ਵੀ ਉਹਦੀ ਮਿਸਾਲ ਹੀ ਇੱਕ ਹੋਰ ਕਹਾਵਤ ਹੈ, ਮਤਲਬ ਕਿ ਪੁੱਤ ਇੱਕ ਨਗੱਲਾ ਹੋਵੇ ਤਾਂ ਜਨਾਬ ਉਹਨੇ ਬਾਹਰ ਫਿਰਨਾ ਬਾਹਰੋਂ ਹਰ ਟਾਈਮ ਅਲਾਮਾ ਘਰ ਦੇ ਵਿੱਚ, ਅਤੇ ਉਹਦੇ ਨਾਲ ਘਰਦਿਆਂ ਦਾ ਵੀ ਜਨਾਬ ਜੀਣਾ ਹਰਾਮ ਕਰ ਦਿੰਦਾ। ਹਾਂਜੀ ਇਸ ਤੋਂ ਇਲਾਵਾ ਕਦੀ ਪੁਲਿਸ ਤੇਰੇ 'ਤੇ ਘਰ 'ਤੇ ਅਤੇ ਕਦੀ ਕੋਈ ਮਹਿਕਮਾ ਅਤੇ ਕਦੀ ਕੋਈ ਮਹਿਕਮਾ। ਅਤੇ ਅਗਲੀ ਕਹਾਵਤ ਮੀਆਂ ਸਾਹਿਬ ਇਹ ਆ ਪੁਰਾਣੀ ਗੱਡੀ ਅਤੇ ਪੁਰਾਣਾ ਗੱਡਾ ਅਤੇ ਕਦੀ ਵੀ ਨਾ ਲਈ ਸੂਰਦਿਆ ਹੱਡਾ, ਇਹ ਵੀ ਪੰਜਾਬੀ ਦੀ ਬੜੀ ਪੁਰਾਣੀ ਕਹਾਵਤ ਆ। ਇਹਦੇ ਨਾਲ ਵੀ ਇੱਕ ਹੋਰ ਮਿਲਦੀ ਜੁਲਦੀ ਆ, ਨੌਂ ਨਗਦ ਅਤੇ ਨਵਾਂ ਨੌਂ ਦਿਨ ਪੁਰਾਣਾ ਸੌ ਦਿਨ, ਨਵਾਂ ਨੌਂ ਦਿਨ ਪੁਰਾਣਾ ਪੁਰਾਣਾ ਸੌ ਦਿਨ। ਕਈ ਲੋਕ ਇਹ ਜਿੱਦਾਂ ਹੁਣ ਉਹ ਮਸ਼ੀਨਰੀ ਦੇ ਬਾਰੇ ਲੈ ਲੈਂਦੇ ਆ, ਮਸ਼ੀਨਰੀ ਅੱਜ ਕੱਲ੍ਹ ਪੁਰਾਣੀ ਜਿਹੜੀ ਆ ਉਹ ਇੰਨੀ ਕੰਮ ਨਹੀਂ ਆਉਂਦੀ ਜਿੰਨੀ ਨਵੀਂ ਕੰਮ ਆਉਂਦੀ ਹੈ, ਉਹਦੀ ਜ਼ਿਆਦਾ ਖੂਬੀਆਂ। ਲੇਕਿਨ ਇਹਦੇ ਵਿੱਚ ਇਹ ਆ ਕਿ ਮੈਂ ਇਹਨੂੰ ਰਿਸ਼ਤਿਆਂ ਦੇ ਨਾਲ ਜੋੜਦਾ ਹਾਂ। ਆ ਜਿਹੜਾ ਤੁਸੀਂ ਕਹਾਵਤ ਬੋਲੀ ਆ, ਹਾਂ ਕਿਹੜੀ ਕਹਾਵਤ? ਨਵਾਂ ਨੌਂ ਦਿਨ ਅਤੇ ਪੁਰਾਣਾ ਸੌ ਦਿਨ, ਇਹ ਤੁਸੀਂ ਆਪਣੇ ਰਿਸ਼ਤਿਆਂ ਨਾਲ ਮਤਲਬ ਕਿ ਇਹਨੂੰ ਜੋੜਦੇ ਹੋ ਇਸ ਕਹਾਵਤ ਨੂੰ? ਹਾਂਜੀ ਹਾਂਜੀ। ਅਤੇ ਇਹ ਹੈ ਕਿ ਪੁਰਾਣੇ ਰਿਸ਼ਤੇ ਜਿਹੜੇ ਆ ਉਹ ਮੁਸੀਬਤ ਦੇ ਵੇਲੇ ਜ਼ਿਆਦਾ ਕੰਮ ਆਉਂਦੇ ਆ, ਅਤੇ ਨਵੇਂ ਜਿਹੜੇ ਆ ਉਹ ਦੁਨੀਆਦਾਰੀ ਦੇ ਲਿਹਾਜ਼ ਨਾਲ ਘੱਟ ਕੰਮ ਆਉਂਦੇ ਆ, ਘੱਟ ਕੰਮ ਆਉਂਦੇ ਆ। ਠੀਕ ਆ। ਅਤੇ ਨੇਕੀ ਵੀ ਫਿਰ ਨਸਲਾਂ ਵੇਖ ਕੇ ਕਰਨੀ ਚਾਹੀਦੀ ਆ, ਇਹਦੇ ਬਾਰੇ ਬੁਲਬੁਲੇ ਸ਼ਾਹ ਨੇ ਵੀ ਕਿਹਾ, ਬੁਲਬੁਲੇ ਸ਼ਾਹ ਨੇ ਕਿਹਾ ਕਿ ਨਸਲਾਂ ਨਾਲ ਜੇ ਨੇਕੀ ਕਰੀਏ ਅਤੇ ਫਿਰ ਉਹ ਨਸਲਾਂ ਤੱਕ ਨਹੀਂ ਭੁੱਲਦੇ, ਨਸਲਾਂ ਅਤੇ ਜੇ ਬੇਨਸਲੇ ਨਾਲ ਨੇਕੀ ਕਰੀਏ ਅਤੇ ਭੁੱਲ ਕੰਡਿਆਂ ਨਾਲ ਭੁੱਲਦੇ, ਭੁੱਲ ਕੰਡਿਆਂ ਨਾਲ ਭੁੱਲਦੇ। ਅਗਲੀ ਪੰਜਾਬੀ ਕਹਾਵਤ ਦਾ ਡਾਕਟਰ ਸਾਹਿਬ, ਅਗਲੀ ਪੰਜਾਬੀ ਕਹਾਵਤ ਆ ਕਿ ਇੱਕ ਅਨਾਰ ਤੋਂ ਸੌ ਬਿਮਾਰ। ਹਾਂਜੀ। ਇਹਦਾ ਮਤਲਬ ਇਹ ਆ ਵੀ ਕਮਾਉਣ ਵਾਲਾ ਇੱਕ ਬੰਦਾ ਆ ਅਤੇ ਖਾਣ ਵਾਲਾ ਸੌ ਬੰਦਾ ਆ। ਮੈਂ ਇਸ ਮੁਲਕ ਦਾ ਵੀ ਇਹ ਹੀ ਹਾਲ ਆ ਸਾਡੇ। ਹਾਂ ਵਿਹਲੇ ਬਹੁਤੇ ਆ ਅਤੇ ਕੰਮ ਕਰਨ ਵਾਲੇ ਥੋੜ੍ਹੇ ਆ। ਸਹੀ ਹੋ ਗਿਆ। ਹਾਂਜੀ ਅੱਗੇ ਤੁਸੀਂ ਬੋਲੋ ਜੀ। ਅਗਲੀ ਇਹ ਆ ਜੀ, 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਵੀ ਇੱਕ ਬੜੀ ਪੰਜਾਬੀ ਕਹਾਵਤ ਆ। ਇਹਦੀ ਵੀ ਮਾੜੀ ਜਿਹੀ ਤਸ਼ਰੀਹ ਕਰਦੇ ਅਤੇ ਤਸ਼ਰੀਹ ਜਿਹੜੀ ਆ ਇਹਦੀ, ਉਹ 900 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਇਹ ਸਾਰਿਆਂ ਨੂੰ ਪਤਾ। ਚਲੋ ਆਪਣੀ ਮੱਝ ਦਾ ਦੁੱਧ 100 ਕਹੋ ਅਤੇ ਬੀਵੀ ਦਾ। ਹਾਂ ਇਹਦਾ ਮਤਲਬ ਇਹ ਆ ਵੀ ਨੇਕੀ ਜਿਹੜੀ ਆ ਨਾ ਤੁਸੀਂ ਜੇ ਕਿਸੇ ਨਾਲ ਕੀਤੀ ਆ ਤਾਂ ਉਹ ਤੁਹਾਡੇ ਕਿਸੇ ਨਾ ਕਿਸੇ ਥਾਂ 'ਤੇ ਕੰਮ ਆ ਸੌ ਕੰਮ ਆਉਂਦੀ ਹੈ। ਮੈਂ ਕਿ ਤੁਸੀਂ ਤੁਹਾਡਾ ਹੁਸਨੇ ਅਖਲਾਕ ਜਿਹੜਾ ਆ ਨਾ, ਹਾਂਜੀ ਉਹ ਜਿੱਥੇ ਵੀ ਯਾਨੀ ਕਿ ਤੁਸੀਂ ਜਾਣਾ ਆ ਤੁਸੀਂ ਆਪਣੇ ਹੁਸਨੇ ਅਖਲਾਕ ਦੇ ਨਾਲ ਹੀ ਅਗਲੇ ਨੂੰ ਕਾਇਲ ਕਰਨਾ ਕਾਇਲ ਕਰਨਾ। ਔਰ ਇਹ ਅੱਲਾ ਦੇ ਨਬੀ ਸੱਲਲਾਹੁ ਅਲੈਹਿ ਵਸਲਮ ਦਾ ਵੀ ਖੁੱਲ੍ਹਾ ਕੁਰਾਨ ਸੀਗਾ। ਹਾਂਜੀ ਇਹ ਦੱਸ ਸਾਨੂੰ ਸਾਰੇ ਔਲੀਆ ਪੈਗੰਬਰਾਂ ਤੋਂ ਵੀ ਮਿਲਿਆ। ਹਾਂਜੀ ਹਾਂਜੀ। ਅਤੇ ਪੰਜਾਬ ਦੀਆਂ ਗੱਲਾਂ ਜਿਹੜਾ ਬਦ ਜ਼ਬਾਨ ਬੰਦਾ ਆ ਉਹ ਇਹ
ਜਿੱਥੇ ਰਹਿੰਦਾ ਉੱਥੇ ਵੀ ਯਾਨੀ ਕਿ ਜਲੀਲ ਹੁੰਦਾ ਤਾਂ ਅਗਲੇ 100 ਕੋਹ ਤੇ ਜਾ ਕੇ ਵੀ ਜਲੀਲ ਹੁੰਦਾ। ਯਾਨੀ ਕਿ ਕੋਈ ਮਹਿਮਾਨ ਆਵੇ ਉਹਦੀ ਖਿਦਮਤ ਅੱਛੇ ਤਰੀਕੇ ਨਾਲ ਕਰਨੀ ਚਾਹੀਦੀ, ਭਾਵੇਂ ਬਲੋਚਿਸਤਾਨ ਦਾ, ਭਾਵੇਂ ਅਫਗਾਨਿਸਤਾਨ ਦਾ, ਜਿੱਥੇ ਦਾ ਵੀ ਆ। ਜਦੋਂ ਤੁਸੀਂ ਉਹ ਕੋ ਜਾਓਗੇ ਫਿਰ ਯਾਦ ਰੱਖੂਗਾ ਜਨਾਬ ਇਹ ਫਲਾਣਾ ਬੰਦਾ ਸੀ, ਉਹਨੂੰ ਆਵਾਜ਼ ਮਾਰ ਕੇ ਵੀ ਮੈਨੂੰ ਇਹਨੇ ਪਾਣੀ ਪਿਲਾਇਆ ਸੀ। ਬੜੀ ਗੱਲ ਆ ਜੀ, ਇਹ ਪੰਜਾਬ ਦੀਆਂ ਗੱਲਾਂ ਜੀ। ਬਿਲਕੁਲ, ਇਹ ਸਾਰਾ ਸੀ ਵੈਸੇ ਜਿਹਾ ਚੋਂ ਨਿਕਲ ਗਈਆਂ ਸਾਡੇ ਲੇਖਾਂ। ਇੱਦਾਂ ਹੀ ਇੱਕ ਹੋਰ ਮਿਸਾਲ ਆ, ਨੇਕੀ ਕਰਤ ਦਰਿਆ ਮੇਂ ਡਾਲ। ਹਾਂ ਬਿਲਕੁਲ ਸਹੀ ਆ, ਇਹ ਤਾਂ ਸਾਡਾ ਦੀਨ ਵੀ ਇਹ ਕਹਿੰਦਾ। ਹਾਂ, ਨੇਕੀ ਕਰਕੇ ਨੇਕੀ ਕਰਨੀ ਚਾਹੀਦੀ ਆ, ਨੇਕੀ ਕਰਨੀ ਚਾਹੀਦੀ। ਹਾਂ, ਆਪ ਨਹੀਂ ਅੱਗੇ ਮੀਆਂ ਸਾਹਿਬ ਅਗਰੀ ਹੈਗੀ ਆ ਕਹਾਵਤ ਕਿ ਜਨਾਬ ਜਿੱਥੇ ਫੁੱਲ ਉੱਥੇ ਕੰਡੇ, ਤੇ ਜਿੱਥੇ ਖੁਸ਼ੀ ਉੱਥੇ ਗਮੀ, ਤੇ ਜਿੱਥੇ ਅੱਲਾ ਨੇ ਦੋਜ਼ਖ ਬਣਾਈ ਉੱਥੇ ਜੰਨਤ, ਜਿੱਥੇ ਦੋਜ਼ਖ ਉੱਥੇ ਜੰਨਤ। ਇਹ ਸਾਰੀਆਂ ਗੱਲਾਂ ਅੱਲਾ ਤਾਲਾ ਨੇ ਜੋੜੇ ਬਣਾਏ ਹਰ ਚੀਜ਼ ਦੇ, ਤੇ ਜੇ ਇਨਸਾਨ ਨੂੰ ਪਰੇਸ਼ਾਨੀ ਆਉਂਦੀ ਆ ਤੇ ਉਹਨੂੰ ਖੁਸ਼ੀ ਵੀ ਅੱਲਾ ਨਸੀਬ ਕਰ ਦਿੰਦਾ ਸਬਰ ਦੇ ਨਾਲ, ਤੇ ਜੇ ਖੁਸ਼ੀ ਆਉਂਦੀ ਆ ਤੇ ਉੱਤੇ ਪਰੇਸ਼ਾਨੀ ਵੀ ਆ ਸਕਦੀ ਆ। ਇਸੇ ਤਰ੍ਹਾਂ ਹੀ ਆ, ਜਿਸ ਤਰ੍ਹਾਂ ਬੰਦਾ ਰਸਤੇ 'ਚ ਜਾ ਰਿਹਾ ਕਿਤੇ ਚੜ੍ਹਾਈ ਆ ਜਾਂਦੀ ਆ, ਜਦੋਂ ਬੰਦਾ ਗੱਡੀ ਦਾ ਜ਼ੋਰ ਲਾਦਾ ਚੜ੍ਹਾਈ ਚੜ੍ਹਦਾ, ਉਸ ਤੋਂ ਬਾਅਦ ਅੱਗੇ ਅਤਰਾਈ ਵੀ ਤਾਂ ਹੁੰਦੀ ਆ ਨਾ, ਉਹਨਾਂ ਬੰਦਾ ਸਹੂਲਤ ਵੀ ਅੱਗੇ ਨੂੰ ਮਿਲਦੀ ਆ। ਲਿਹਾਜ਼ਾ ਖੁਸ਼ੀ ਗਮੀ ਇਸ ਜ਼ਿੰਦਗੀ ਦੇ ਨਾਲ ਆ, ਅਤੇ ਇਨਸਾਨ ਨੂੰ ਗਮੀ ਦੇ ਵਿੱਚ ਪਰੇਸ਼ਾਨ ਵੀ ਹੋਣਾ ਚਾਹੀਦਾ, ਅੱਲਾ ਕੋ ਮਦਦ ਤਰਫ ਕਰਨੀ ਚਾਹੀਦੀ ਆ। ਅਤੇ ਮੀਆਂ ਸਾਹਿਬ, ਇਹ ਪੰਜਾਬ ਦੀਆਂ ਕਹਾਵਤਾਂ, ਇਹ ਸਾਡੇ ਸਾਨੂੰ ਇਹ ਯਾਨੀ ਕਿ ਆਪਣੀ ਨਸਲ ਨੂੰ ਇਹਨਾਂ ਦੇ ਬਾਰੇ ਦੱਸਣਾ ਚਾਹੀਦਾ, ਦੱਸਣਾ ਚਾਹੀਦਾ। ਇਹ ਸਾਡੀਆਂ ਕਿਤਾਬਾਂ 'ਚ ਵੀ ਆਉਂਦੀ ਕਲਚਰ ਆ ਜੀ। ਹਾਂਜੀ, ਪੰਜਾਬੀ ਕਲਚਰ ਆ, ਅਤੇ ਇਹ ਕਿਤਾਬਾਂ ਦੇ ਵਿੱਚ ਵੀ ਪੇਪਰਾਂ 'ਚ ਵੀ ਆਉਂਦਾ। ਇਹਦੇ ਵਿੱਚ ਨਾ ਇਸ ਕਹਾਵਤਾਂ 'ਚ ਬਹੁਤ ਛੁਪਿਆ ਹੋਇਆ ਖਜ਼ਾਨਾ ਖਜ਼ਾਨਾ ਆ ਜਿਹੜਾ ਕਿ ਅਸੀਂ ਬਹੁਤ ਪਿੱਛੇ ਚਲੇ ਗਏ। ਹਾਂ ਮੀਆਂ ਸਾਹਿਬ, ਚਲੋ ਠੀਕ ਆ, ਮੁੜ ਕੇ ਅਗਲੀਆਂ ਗੱਲਾਂ ਫਿਰ ਹੋਣਗੀਆਂ। ਬਹੁਤ ਸ਼ੁਕਰੀਆ, ਠੀਕ ਹੈ ਜੀ, ਮਿਹਰਬਾਨੀ। Thank you.